ਤੁਹਾਡਾ weight ਸੀਗਾ 174 ਕਿਲੋ। हाँ जी, 1 किलो 74 ਸੀ। ਤੇ ਹੁਣ ਸਭ ਕਿੰਨੇ ਮਹੀਨੇ ਹੋ ਗਏ ਅੱਜ ਤੁਹਾਨੂੰ? तकरीबन 9 महीने हो गए जी। ਕਿੰਨਾ weight lose ਕੀਤਾ? तकरीबन 45 किलो जी। ਹਾਂਜੀ ਜਸਪਾਲ ਸਿੰਘ ਜੀ, ਕੀ ਹਾਲ ਹੈ? ठीक ठाक है जी। ਪਹਿਲਾਂ ਦੱਸੋ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਆ? मैं हुशियारपुर दा जी। ਓਕੇ, ਤੇ ਤੁਸੀਂ ਕਰਾਈ ਸੀ ਸਾਡੇ ਕੋਲ ਮਈ ਦੇ ਵਿੱਚ ਲਾਸਟ ਈਅਰ हाँ जी। ਸਰਜਰੀ ਕਰਾਈ ਸੀ। ਉਦੋਂ ਤੁਹਾਡਾ weight ਸੀਗਾ 174 ਕਿਲੋ। हाँ जी, 1 किलो 74 ਸੀ। ਤੇ ਹੁਣ ਸਭ ਕਿੰਨੇ ਮਹੀਨੇ ਹੋ ਗਏ ਅੱਜ ਤੁਹਾਨੂੰ? तकरीबन 9 महीने हो गए जी। ਕਿੰਨਾ weight lose ਕੀਤਾ? तकरीबन 45 किलो जी। ਕਿੱਦਾਂ ਫੀਲ ਕਰਦੇ ਆ? मैं बहुत बढ़िया फील करदा जी। ਤੇ ਕੀ ਤੁਹਾਨੂੰ ਦਿੱਕਤਾਂ ਸੀ, ਪਹਿਲੇ ਕੀ ਦਿੱਕਤਾਂ ਸੀ ਸਾਨੂੰ ਦੱਸੋ ਜਰਾ। मैं जी ड्राइवर ਸੀਗਾ ਜੀ, ਗੱਡੀ ਚਲਾਉਣ ਤੇ ਬੜੀ ਦਿੱਕਤ ਸੀ ਜੀ ਮੈਨੂੰ। ਓਕੇ। ਤੇ ਮੈਂ ਚੱਲਦਾ ਸੀ, ਸਾਹ ਬਹੁਤ ਚੜਦਾ ਸੀ ਤੇ ਤੁਰ ਪੈਣ 'ਚ ਬਹੁਤ ਦਿੱਕਤ ਸੀ ਜੀ। ਹੁਣ ਸਾਰਾ ਕੰਮ ਕਰਦੇ ਆ ਆਪ? ਹੁਣ ਮੈਂ ਗੱਡੀ ਵੀ ਚਲਾਉਣਾ, ਸਾਰੇ ਕੰਮ ਵੀ ਕਰਦਾ, ਅੱਗੇ ਨਾਲੋਂ ਬਹੁਤ ਐਕਟਿਵ ਆ ਜੀ। ਤੇ ਤੁਹਾਡੀ ਏਜ ਹੈਗੀ 45 ਸਾਲ। हाँ जी। ਕਿਸੇ ਤਰ੍ਹਾਂ ਦੀ ਕਮਜ਼ੋਰੀ ਜਾਂ ਵੀਕਨੈਸ ਕੁਛ ਇਹੋ ਜਿਹਾ? कोई वीकनेस नहीं, कोई कमजोरी नहीं आई जी। ਤੇ ਆਪਣਾ ਗੁੱਡ ਫੀਲ ਕਰਦੇ ਹੋ? बिल्कुल बिल्कुल। ਕੋਈ ਸਾਹ ਨਹੀਂ ਚੜਦਾ? कोई साह नहीं चढ़ता जी। ਤੇ ਡਾਈਟ ਵੀ ਠੀਕ ਹੈ ਤੁਹਾਡੀ? हाँ जी, डाइट भी ठीक है जी। ਓਕੇ। ਜੇ ਤੁਹਾਨੂੰ ਕੋਈ ਸਲਾਹ ਲੈਣਾ ਚਾਹੇ ਤੁਸੀਂ ਆਪਣਾ ਨੰਬਰ ਸ਼ੇਅਰ ਕਰ ਸਕਦੇ ਹੋ, ਤੁਹਾਨੂੰ ਕਾਲ ਕਰ ਸਕਦਾ हाँ जी, बिल्कुल कर सकदा जी। ਕੀ ਨੰਬਰ ਤੁਹਾਡਾ? मेरा नंबर है 9953 06533। ਤੇ ਕਿਹੜੇ ਵੇਲੇ ਤੁਸੀਂ ਫ੍ਰੀ ਹੁੰਦੇ ਜੇ ਕੋਈ ਕਾਲ ਕਰਨੀ ਹੋਵੇ? ਤੁਸੀਂ 24 ਘੰਟੇ ਜਦੋਂ ਮਰਜ਼ੀ ਕਰ ਸਕਦੇ ਜੀ, ਕੋਈ ਦਿੱਕਤ ਨਹੀਂ ਨਹੀਂ। ਤੁਸੀਂ ਬਿਜ਼ੀ ਵੀ ਹੁੰਦੇ, ਡਰਾਈਵਿੰਗ 'ਚ ਵੀ ਹੁੰਦੇ ਤੁਸੀਂ? ਡਰਾਈਵਿੰਗ ਤੇ ਹੁੰਦੇ ਨੂੰ ਪਰ ਉਹਦਾ ਕੋਈ ਪਤਾ ਨਹੀਂ ਜੀ ਕਿਹੜੇ ਵੇਲੇ ਆਪਾਂ ਜਾਣਾ ਹੈਗਾ, ਟੈਕਸੀ ਦਾ ਕੰਮ ਹੈ ਸਾਡਾ ਜੀ। ਚਲੋ ਕੋਈ ਮੈਸੇਜ ਕਰ ਸਕਦਾ ਫਿਰ ਤੁਸੀਂ? ਹਾਂ, ਮੈਸੇਜ ਕਰ ਸਕਦਾ, WhatsApp ਕਰ ਸਕਦਾ, ਕੋਈ ਦਿੱਕਤ ਨਹੀਂ। ਚਲੋ ਥੈਂਕ ਯੂ ਸੋ ਮਚ। ਤੇ ਮੈਂ ਦੇਖਿਆ ਤੁਹਾਡੀ ਸਾਰਾ ਰਿਪੋਰਟਾਂ ਸਭ ਸਹੀ ਆਈਆਂ। हाँ जी। ਤੁਸੀਂ ਵਿਟਾਮਿਨ ਜੋ ਆਪਣੇ ਰੈਗੂਲਰਲੀ ਲੈ ਰਹੇ ਹੋ। हाँ जी। ਤੇ ਐਕਸਪੈਕਟਡ ਆ ਹਜੇ ਤੁਸੀਂ ਅੱਜ ਤੁਸੀਂ 129 ਕਿਲੋ ਹੈ ਨਾ? हाँ जी। ਤੇ ਮੈਨੂੰ ਉਮੀਦ ਹੈ ਹਜੇ ਹੋਰ ਜਿੱਦਾਂ ਤੁਸੀਂ ਅੱਧਾ ਹੀ ਭਾਰ ਲੂਜ਼ ਕੀਤਾ, ਹਜੇ ਹੋਰ ਇੰਨਾ ਕੁ ਭਾਰ ਤੁਸੀਂ ਲੂਜ਼ ਕਰ ਲੈਣਾ ਅਗਲੇ ਹੋਰ 8 ਮਹੀਨਿਆਂ ਦੇ ਵਿੱਚ। ठीक है, ठीक है। ਠੀਕ ਹੈ। ਤੇ ਸੋ ਫॉर एवरीथिंग गुड। थैंक यू सो मच।